कहद बंधन ते टूटा। नाम दी महिमा है, सतगुर बंधन तोड़ निरारे, बौड़ना गर्भ मुजारी जियो। बंधन मुक्त संतो मेरी राखे ममता, बंधन काटो। जन्मा जन्मा दे मेनू बंधन पए होए, ओ तेरे नाम नाल बंधन काट करे मन निर्मल पूर्ण पुरख बिदाता। तेरी ओट रही है, तेरी शरण रही, जिस दे नाल बंधन कटे जांदे। हां करत बंधन में परे, हम जिनी होमे धारदा है उन्ने इस नूं बंधन पैंदी, उन्नियां ही मुश्किलां घेरदियां ने। नहीं मिलिए इह जुगता, गुर का शब्द रखवारी, चौकी चौगिर्द हमारी। राम नाम मन लागा, जमल जाए कर पागा। प्रभु जी तू मेरो सुखदाता, बंधन काट करे मन निर्मल पूर्ण पुरख विधाता। बंधना नु कट के निर्मल करन वाला ओ पूर्ण पुरख विधाता। सारे पढ़ो, बंधन कट दियो गुरु जी मेरे, बंदी छोड़ तेरा नाम है। बंधन कट दियो गुरु जी मेरे, बंदी छोड़ तेरा नाम है। बंधन कट दियो गुरु जी मेरे, बंदी छोड़ तेरा नाम। काट दियो गुरु जी मेरे,
प्रभ की शरण विचारो। हे मेरे मन इंदी विचार कर कि तू परमात्मा दी शरण विच आ। मन रे प्रभ की शरण विचारो, प्रभु दी शरण विच इंदी विचार कर। कोई माया दी शरण विच, कोई लोकाचारी दी शरण वड्याईयां विच, कोई वड्यां बंदियां दी शरण विच, पर नहीं प्रभु दी शरण विचारो। जय सिमरत गणका सी उदरी, जिंदे नाल गणका दा उदार होया। गुरु दृढ़ की कराउंदे आ, विचार ही करनी। जो गुरुआं ने दृढ़ कराया ना, ओ भगती गुरु दा वचन है। जेड़ी गुरु ने सानू दृढ़ नहीं कराई, वो साड़ी परीक्षा है। जो ने दृढ़ कराया है भी तू भाई आहा ही करना। गुरु नानक देव जी कहिंदे सिखां नू, कह दियो तू नहीं गुरु साडा, कह दो कवो जो मर्जी ले लो, मैनू छड़ो। कुछ तो लेके चले गए तन, कहिंदे जी तू साडा गुरु है। असीं तां मर जावांगे, नहीं कहांगे भी तू नहीं गुरु। सारी उम्र तू यह दृढ़ कराया है, हुण किवें कह रही है तू मेरा गुरु है। पर परमेश्वर परमात्मा प्रभु वो परमेश्वर है, तू मेरा गुरु है, असी तेरे सिख हां। नहीं आखे ने किया भी पास जेड़े भुल गए ओ भुल गए। जय सिमरत, जय सिमरत गन कासी उदरी, ताको जस उर तहरो। सोच लो कि परमात्मा दे नाम नाल गणका पापण दा उधार नहीं होया। ओ ध्यान विच लैला ते परमात्मा दी शरण लै, उंदा जस बयान कर उस परमात्मा प्रभु नाल। उंदा जस गायन कर, उस दे नाल जुड़। जो गुरु पढ़ाई कराउंदे ने उस पढ़ाई ते चल पाई प्यारिया। अटल भयो तू जाके सिमरन, आर निर्भय पद पाया। तू परमात्मा दी शरण विच नहीं आ रहा, तू अपने ख्यालां दे विच लगिया होया, अपनी परपक्ता दे विच लगिया होया भी मैं थी पक्का। सोच गणका ने किन्नू राम राम किया सी, ते किंदे कह दे किया सी, महापुरुषां दे कहण ते गणका ने राम राम जपिया सी। परमेश्वर दा नाम परमात्मा दा जपिया सी, और ध्रुव ने उंदी मां वी ने वचन कीता भगती नहीं कीती।
नारद मुनि ने कहा मुड़ जा, कहिंदा जी मैं तां मुड़ांगा नहीं। कहिंदे फिर तेरी भगती पूरी नहीं होनी, तू कोई गुरु नहीं धारण कीता, किसे गुरु मंत्र तो ना नहीं लिया, किसे गुरु तो मंत्र नहीं लिया। कहिंदा जी तुसी कृपा कर दियो, मैं तुहाडे चरण छो लैना। नारद जी महाराज तुसी कृपा कर दियो, मैनू परमेश्वर दे नाम दी बख्शिश, गुरमंत्र दी जिंदे नाल भगती छेती पूरी होंदी ते रब मिलदा है। उथे नारद मुन उपदेसिया, नाम निधान म्यो रस पीता, पुछो ब्रह्मे नारदे गुरबिन ज्ञान ना होए भाई रे। बिना गुरु तो एवें टकरा ना मारी, तेरा कोई गुरु पीर होवे, किसनू तू गुरु पीर आखेगा? कि मेरा कौन है गुरु मन नू आखेगा? जिधर मन चला गया, जिमें मन ने कहा भाई रे गुरबिन ज्ञान ना होए पढ़ो, पुछो ब्रह्मे नारदे, पुछो ब्रह्मे नारदे, प्यासे सोए पाई रे गुरबिन ज्ञान न होए, गुरबिन ज्ञान न होए पाई रे गुरबिन ज्ञान न होए, गुरबिन ज्ञान न होए पाई रे गुरबिन ज्ञान न होए, गुरबिन ज्ञान न होए पाई रे ज्ञान ना होए। महापुरुषां ने घेर लिया, पढ़ लिया। बाबा खेम सिंह जी ने कहन लगे तेरा गुरु केड़ा है? मैं गोल मोल गल्लां करन लगा, भई तेरा गुरु केड़ा है? मैं कह जी बाबा कुंदन सिंह जी महाराज, ओने जा तुहाडी संगत करदे आ, पिछो एक गुरमुख प्यारा बोलिया, कहिंदा जी कहिंदा तू बाबा जी नूं कह जी तुसी समत दिओ, तुसी दसो। मैं कह जी तुसी समत दे दिओ, पिछले दी आवाज कन्ना च पई, मैं कह जी तुसी समत दे दिओ। कहिंदे जे सुखी रहना ते बाबा आनंद सिंह नूं मन्नो। मैं कह जी सत बजे, हुण कौन सी बाबा आनंद सिंह? बाबा ईश्वर सिंह कौन ने? बाबा मां हरनाम सिंह जी कौन ने? बई जिस गुरु महापुरख दे चरणा च जे उन्होंने भी सवाल खड़ा करता, गुरु दी परीक्षा के तेनू तेनू दृढ़ की कराया, वो जवाब दे। सवाल उल्टे पाए जाते होंगे जो सवाल कटने हो, जे सीधे ही पा दे तो फिर कहते सवाल नहीं, सवाल होंदा उल्टा। एक
ਕੋਈ ਰੂਪ ਜਾਣ ਇੱਕ ਰੂਪ ਤੇ ਮਨ ਨੂੰ ਠਹਿਰਾਉਣਾ ਕਿ ਇੱਕੋ ਹੀ ਰੂਪ ਬਣੀ। ਇੱਕ ਸੇਵਕ ਦੀਆਂ ਦਰਦਾਂ ਦੁਰਦਾਂ ਬਹੁਤ ਹੁੰਦੀਆਂ ਸੀ ਗੋਡਿਆਂ ਚ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਜੀ ਮੈਂ ਬਾਹਰੋਂ ਸੰਤ ਭਜਨ ਸਿੰਘ ਜੀ ਵੱਡੇ ਮੈਂ ਗੋਡਿਆਂ ਦਾ ਇਲਾਜ ਕਰਾਮ। ਹੁਣ ਬਾਬਾ ਜੀ ਚਾਹੁੰਦੇ ਵੀ ਦਿਓੜੀ ਨਾ ਛੱਡੋ, ਜਿਵੇਂ ਹੈਗਾ ਤੁਰੇ ਫਿਰੋ ਭਾਈ, ਜੋ ਥੋੜਾ ਬਹੁਤਾ ਇਲਾਜ ਕਰ ਲਓ, ਗੁਰੂ ਸਾਹਿਬ ਆਪੇ ਮਿਹਰ ਕਰਨਗੇ, ਸੇਵਾ ਨਾ ਛੱਡੋ। ਬਾਬਾ ਜੀ ਨੇ ਤਾਂ ਕਿਹਾ ਨਾ, ਬਾਬਾ ਜੀ ਕਹਿੰਦੇ ਜਾ ਬਾਬਾ ਜੀ ਕੋਲ ਪੁੱਛੋ ਚੜਾ ਜਾ, ਜੇ ਉਹ ਤੈਨੂੰ ਆਗਿਆ ਦਿੰਦੇ ਆ ਤੇ ਤੂੰ ਪ੍ਰਸ਼ਨ ਕਰਾ ਲਾ ਗੋਡਿਆਂ ਦਾ। ਬਾਬਾ ਖੇਮ ਸਿੰਘ ਜੀ ਕੋਲ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਜਿੰਨੇ ਸੇਵਾਦਾਰ ਸੀ, ਉਹ ਬਾਬਾ ਖੇਮ ਸਿੰਘ ਜੀ ਮਹਾਰਾਜ ਦਾ ਬਹੁਤ ਉਹਨਾਂ ਦੇ ਸਭ ਦੇ ਹਿਰਦੇ ਚ ਸਤਿਕਾਰ ਸੀ ਕਿ ਬਹੁਤ ਕਮਾਈ ਵਾਲੇ ਮਹਾਂਪੁਰਖ ਨੇ। ਕਮਾਈ ਵਾਲੇ ਮਹਾਂਪੁਰਖਾਂ ਦੀ ਕੋਈ ਜਾਤ ਕੋਈ ਮਜ਼ਬ ਨਹੀਂ ਹੁੰਦਾ, ਕੋਈ ਦੂਜ ਨਹੀਂ ਹੁੰਦੀ, ਉਹ ਇੱਕ ਹੀ ਹੁੰਦੇ ਆ। ਉਹਨਾਂ ਨੂੰ ਦੂਜੇ ਵੇਖਣ ਵਾਲਾ ਮਨੁੱਖ ਆਪ ਹੀ ਦੂਜਾ ਹੁੰਦਾ। ਸੰਤ ਭਜਨ ਸਿੰਘ ਜੀ ਆਏ, ਗੱਦੀ ਸਾਹਿਬ ਦੇ ਮੱਥਾ ਟੇਕਿਆ, ਕਿਉਂਕਿ ਸਾਡੇ ਗੁਰੂਆਂ ਦੀ ਗੱਦੀ ਸਾਨੂੰ ਆਸਰਾ ਹੈ। ਗੱਦੀ ਸਾਹਿਬ ਤੇ ਮੱਥਾ ਟੇਕਿਆ, ਬਾਬਾ ਜੀ ਕੋਲ ਬੇਨਤੀ ਕੀਤੀ, ਜੀ ਗੋਡਿਆਂ ਦੀ ਬਹੁਤ ਤਕਲੀਫ ਹੈ ਤੇ ਮੈਂ ਆਗਿਆ ਲੈਣਾ ਹੈ ਕਿ ਬਾਹਰਲੇ ਦੇਸ਼ ਜਾ ਕੇ ਮੈਂ ਇਹਨਾਂ ਦਾ ਇਲਾਜ ਕਰਾਉਣਾ। ਕਹਿੰਦੇ ਭਾਈ, ਬਾਬਾ ਜੀ ਕਹਿਣ ਲੱਗੇ ਤੁਹਾਨੂੰ ਹਜ਼ੂਰੀ ਸੇਵਾ ਡਿਊਟੀਆਂ ਮਿਲੀਆਂ ਨੇ, ਜੇ ਗੁਰੂ ਇੱਥੇ ਕੋਈ ਨਹੀਂ ਕਰ ਸਕਦਾ ਤੇ ਤੁਹਾਡਾ ਬਾਹਰ ਕਿੰਨੇ ਇਲਾਜ ਕਰਨਾ। ਇਹ ਤੁਹਾਨੂੰ ਬਿਮਾਰੀ ਨਹੀਂ, ਬਾਬਾ ਜੀ ਨੇ ਜੂੜ ਪਾਇਆ ਹੋਇਆ। ਬਾਬਾ ਖੇਮ ਸਿੰਘ ਜੀ ਕਹਿੰਦੇ ਬਾਬਾ ਜੀ ਨੇ ਤੁਹਾਨੂੰ ਜੂੜ ਪਾਇਆ ਕਿ ਤੁਸੀਂ ਇੰਨੀ ਕੁ ਥਾਂ ਤੇ ਘੁੰਮਦੇ ਰਹੋ, ਜੇ ਆ ਘੋੜੇ ਤੇ ਲੈ ਕੇ ਜਾਂਦੇ ਨਾ ਤੇ ਘੋੜੇ ਦਾ ਪੈਰ ਬੰਨ ਦਿੰਦੇ ਆ। ਮੈਂ ਕਿਹਾ ਵੀ ਇਹ ਕਿਉਂ ਬੰਨਿਆ, ਪਤਾ ਤਾਂ ਮੈਨੂੰ ਹੈਗਾ ਹੀ ਸੀ। ਕਹਿੰਦੇ ਵੀ ਘੋੜਾ ਬਹੁਤਾ ਟੱਪੇ ਨਾ ਦਲੱਤਾ ਨਾ ਮਾਰੇ ਤਾਂ ਇਹਨੂੰ ਜੂੜ ਪਾਇਆ, ਗਾਂ ਮੱਝ ਨੂੰ ਪਾਈ ਦਾ, ਪਸ਼ੂ ਦੇ ਮਨ ਚ ਗਲ ਚ ਡਹਿਆ ਪਾਲੀ ਦਾ, ਵੀ ਇਹਦੇ ਗੋਡੇ ਗਿੱਟੇ ਭੰਨੇਗਾ ਆਪੇ ਟਿਕੇਗਾ ਜਿਹੜਾ ਭਾਈਦਾ ਹੋਵੇ। ਮਹਾਂਪੁਰਸ਼ ਬਾਬਾ ਜੀ ਕਹਿੰਦੇ ਬਾਬਾ ਜੀ ਨੇ ਤੁਹਾਡੇ ਜੂੜ ਪਾਇਆ, ਕਿਤੇ ਨੀ ਜਾਣਾ, ਆਪਦੀ ਟੇਕੇ ਸੇਵਾ ਕਰੋ, ਗੁਰੂ ਸਾਹਿਬ ਕੀਰਤਨ ਦੀਆਂ ਡਿਊਟੀਆਂ ਕਰੋ। ਹੁਣ ਇਹ ਵੀ ਗਿਆਨੀ ਸਨ ਸੰਤ ਭਜਨ ਸਿੰਘ ਜੀ, ਗਿਆਨੀ ਪੁਰਸ਼ ਨੂੰ ਪਤਾ ਲੱਗ ਜਾਂਦਾ ਕਿ ਕੀ ਰਮਜਾਣੀ। ਬਾਬਾ ਜੀ ਕਹਿੰਦੇ ਜਾ ਆਇਆ ਪੁੱਛੋ, ਬਾਬਾ ਜੀ ਜਿਹੜਾ ਤੁਸੀਂ ਉਹਨਾਂ ਤੋਂ ਕੁਆਇਆ ਤੁਸੀਂ ਕਿਉਂ ਨੀ ਕਿਹਾ ਮੈਨੂੰ, ਤੁਸੀਂ ਬਾਬਾ ਖੇਮ ਸਿੰਘ ਜੀ ਕੋਲ ਭੇਜ ਕੇ ਮੈਨੂੰ ਉਹਨਾਂ ਤੋਂ ਘੁਆਇਆ ਹੈ, ਤੁਸੀਂ ਮੈਨੂੰ ਆਪ ਹੀ ਕਹਿ ਦਿੰਦੇ ਨਾ ਜਾ। ਬਾਬਾ ਜੀ ਹੱਸ ਪਏ, ਆਖੋ ਸੀ ਬਾਬਾ ਕੁੰਦਨ ਸਿੰਘ ਜੀ ਹੱਸ ਪਏ, ਮਹਾਂਪੁਰਸ਼ਾਂ ਨੇ ਇੱਕੋ ਦਮੀ ਕਾਂਟਾ ਬਦਲਤਾ ਕਿ ਬਾਬਾ ਆਨੰਦ ਸਿੰਘ ਜੀ ਨੂੰ ਮੰਨੋ। ਉੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਕਿ ਸਾਨੂੰ ਕਿਉਂ ਤੋੜਦੇ ਆਪਦੇ ਮਹਾਂਪੁਰਖਾਂ ਨਾਲ। ਇਹ ਕਿਉਂ ਇਸ ਤਰ੍ਹਾਂ ਕਹਿੰਦੇ ਆ, ਇਹ ਨਹੀਂ ਪ੍ਰੀਖਿਆ ਕੀਤੀ ਗਈ ਸੀ ਕਿ ਪੜ੍ਹਿਆ ਕੀ ਹੈ ਤੂੰ, ਆਖੋ ਸੀ ਤੂੰ ਪੜ੍ਹਿਆ ਕੀ ਹੈ।
ਇਹ ਨੀ ਕਿ ਕੋਈ ਰਸਤਾ ਦਿੱਤਾ ਗਿਆ ਸੀ, ਰਸਤਾ ਤਾਂ ਗੁਰੂ ਮੁੱਢ ਤੋਂ ਹੀ ਲੈ ਕੇ ਦਿੰਦੇ ਆ। ਨਵੇਂ ਰਸਤੇ ਉਹਨਾਂ ਕੀ ਦੇਣੇ, ਉਹ ਤਾਂ ਪ੍ਰੀਖਿਆ ਕਰਦੇ ਆ ਵੀ ਇਹ ਕਿੱਥੇ ਖੜਾ ਹੈ। ਹੁਣ ਮਨ ਦੀਆਂ ਆਵਾਜ਼ਾਂ ਆਉਣ ਲੱਗੀਆਂ, ਧਿਆਨ ਵਿੱਚ ਮਹਾਂਪੁਰਸ਼ਾਂ ਦਾ ਰਹਿੰਦਾ ਸੀ, ਬਾਬਾ ਕੁੰਦਨ ਸਿੰਘ ਜੀ ਦਾ ਹਿਰਦੇ ਚ, ਜਿਨ੍ਹਾਂ ਦੇ ਕੋਲ 11 ਸਾਲ ਦੀ ਉਮਰ ਚ ਆਏ ਸੀ। 11 ਸਾਲ ਦੀ ਉਮਰ ਤੋਂ ਲੈ ਕੇ ਉਹਨਾਂ ਨੇ ਪੁੱਤਰ ਬੱਚਿਆਂ ਵਾਂਗੂ ਪਾਲਿਆ, ਗੋਚ ਪਾ ਕੇ ਸੰਭਾਲਿਆ, ਸਾਰੀਆਂ ਕਿਰਪਾ ਕੀਤੀਆਂ, ਨਿਤਨੇਮ ਦਿੱਤੇ, ਗੁਰਮੰਤਰ ਦਿੱਤੇ, ਆਹ ਪਾਠ ਕਰਨਾ, ਆਹ ਸਿਮਰਨ, ਆਹ ਕੀਰਤਨ, ਆਹ ਬਚਨ। ਇਹ ਹੁਣ ਸਾਡੇ ਗੁਰੂ ਨੀ। ਮਹਾਂਪੁਰਖਾਂ ਨੇ ਕਿਹਾ ਵੀ ਬਾਬਾ ਨੰਦ ਸਿੰਘ ਨੂੰ ਮੰਨੋ। ਇਹ ਸੀ ਪ੍ਰੀਖਿਆ। ਆ ਕੇ ਫਿਰ ਕਈ ਤਰ੍ਹਾਂ ਦੇ ਮਨ ਚ ਉਤਰਾ ਚੜ੍ਹਾ, ਪਰ ਜਦੋਂ ਰਿਜਲਟ ਨਿਕਲਿਆ ਤੇ ਸਮਝ ਪਈ ਕਿ ਮਹਾਂਪੁਰਖਾਂ ਨੇ ਪਰਖਿਆ ਸੀ ਤੈਨੂੰ, ਕਿ ਤੂੰ ਆਪਣੇ ਗੁਰੂ ਨੂੰ ਹਿਰਦੇ ਚ ਪੱਕਾ ਕੀਤਾ ਹੈ ਕਿ ਕੱਚਾ, ਹਿਰਦੇ ਚ ਬਿਠਾਇਆ ਕਿ ਨਹੀਂ ਬਿਠਾਇਆ, ਕਹਿ ਤੇ ਟੁੱਟਦਾ ਹੈ ਕਿ ਨਹੀਂ ਟੁੱਟਦਾ। ਤੇ ਰੂਪ ਤਾਂ ਇੱਕੋ ਹੀ ਮਹਾਂਪੁਰਖਾਂ ਦਾ ਹੈ, ਰੂਪ ਦੋ ਨਹੀਂ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਕਹਿੰਦੇ ਸੀ ਕੋਈ ਫਰਕ ਨਹੀਂ, ਬਾਬਾ ਮਹਾਰਨਾਮ ਸਿੰਘ ਜੀ ਮਹਾਰਾਜ ਕਹਿੰਦੇ ਸੀ ਬਾਬਾ ਨੰਦ ਸਿੰਘ ਜੀ ਨੂੰ ਦੋ ਮਹਾਨ ਸ਼ਕਤੀਆਂ ਨੇ, ਇੱਕ ਸੇਵਕ ਨੇ ਬਾਬਾ ਜੀ ਨੂੰ ਕਿਹਾ ਜੀ ਮੇਰੇ ਤੇ ਕਿਰਪਾ ਕਰੋ, ਬਾਬਾ ਜੀ ਮੇਰੀ ਗਰੀਬੀ ਕੱਟੋ। ਕਹਿੰਦੇ ਤੂੰ ਕਿੱਥੋਂ ਆਇਆ? ਜੀ ਕਲੇਰਾਂ ਵਾਲਿਆਂ ਨਾਲ ਆਇਆ ਮੈਂ, ਬਾਬਾ ਨੰਦ ਸਿੰਘ ਨਾਲ। ਫਿਰ ਤੂੰ ਸਾਨੂੰ ਕਹਿੰਦਾ ਪਿਆ ਗਰੀਬ ਕੱਟੋ, ਤੂੰ ਉਹਨਾਂ ਨੂੰ ਕਿਉਂ ਨੀ ਕਿਹਾ? ਉਹਨਾਂ ਦਾ ਸੇਵਕ ਹੈ ਨਾ ਜੀ। ਹਾਂ ਜੀ, ਉਹ ਛੇਤੀ ਕੰਮ ਨਹੀਂ ਕਰਦੇ, ਛੇਤੀ ਸੌਂਦੇ ਨੀ, ਤੁਸੀਂ ਬੜੀ ਛੇਤੀ ਕਰ ਦਿੰਦੇ। ਤੇ ਮੈਨੂੰ ਹੁਣ ਆਪ ਹੀ ਕਿਰਪਾ ਕਰੋ, ਹੁਣ ਮੈਨੂੰ ਦੂਜੇ ਪਾਸੇ ਨਾ ਭੇਜੋ। ਬਾਬਾ ਮਹਾਰਨਾਮ ਸਿੰਘ ਇੱਕੋ ਦਮ ਕਰੜੇ ਕੌੜੇ ਹੋ ਕੇ ਕਹਿਣ ਲੱਗੇ, ਉਹ ਤੂੰ ਸਾਨੂੰ ਦੋ ਸਮਝਿਆ? ਬਾਬਾ ਨੰਦ ਸਿੰਘ ਜੀ ਨੂੰ ਤੇ ਸਾਨੂੰ ਤੂੰ ਦੋ ਸਮਝਿਆ? ਤੂੰ ਕਹਿੰਦਾ ਮੈਨੂੰ ਦੂਜੇ ਪਾਸੇ ਨਾ ਭੇਜੋ, ਤੂੰ ਦੋ ਸਮਝਿਆ? ਏਕ ਜੋਤ ਦੋਏ ਮੂਰਤੀ ਧਨ ਪਿਰ ਕਹੀਏ ਸੋਏ। ਜੋਤ ਇੱਕ ਹੋਵੇ, ਮੂਰਤੀਆਂ ਦੋ ਹੋਣ, ਕਹਿੰਦੇ ਉਹ ਧਨ ਤੇ ਪਿਰ ਕਿਹਾ ਜਾਂਦਾ। ਰਾਮ ਰਾਏ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮੇਲ ਹੋਇਆ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਖੜੇ ਨੇ, ਗੁਰੂ ਗੋਬਿੰਦ ਸਿੰਘ ਤੇ ਰਾਮ ਰਾਏ ਇਕੱਠੇ ਆ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਖੜੇ ਆ, ਇੱਕ ਪਾਸੇ ਰਾਮ ਰਾਏ ਦੇ ਸੇਵਕ ਖੜੇ ਆ। ਜਦੋਂ ਰਾਮ ਰਾਏ ਜੀ ਗੁਰੂ ਦੇ ਸਿੰਘਾਂ ਦੇ ਕੋਲ ਆਏ, ਸਾਰੇ ਸਿੰਘਾਂ ਨੇ ਰਾਮ ਰਾਏ ਨੂੰ ਮੱਥਾ ਟੇਕਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਰਾਮ ਰਾਏ ਨਾਲ ਗਏ, ਉਹਦੇ ਸੇਵਕਾਂ ਅੱਗੇ ਉਹਨਾਂ ਨੇ ਪਿੱਠ ਕਰ ਲਈ ਵੀ ਅਸੀਂ ਗੁਰੂ ਆਪਦੇ ਤੋਂ ਬਗੈਰ ਦੂਜੇ ਨੂੰ ਨਹੀਂ ਮੰਨਦੇ। ਜਦੋਂ ਨਾ ਸਾਰਿਆਂ ਨੇ ਪਿੱਠ ਕਰਤੀ ਨਾ,
ते समय दे मालक गुरु गोबिंद सिंह जी कहन लगे भूत ने आखो सी भूत ने जदो सिखा ने राम राय नू मथा टेकिया ते राम राय कहिंदा तन ने गुरु दे सिख आखो सी राम राय भी सदमे पाशाह दा सपुत्र सी कहन लगा ये तन गुरु दे सिख राम राय दे सेवक बड़े कट्टड़ असी नहीं मानते उन्होंने मूंह दूजे पासे कर लिया गुर की मूर्त मन में ध्यान गुर का शब्द मंत्र मन मान गुर के चरण हृदय लय तारो गुर पार ब्रह्म सदा नमस्कारो गुरु गुरु सारे जपो गुरु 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 जप मन मोर गुरु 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 जप मन गुरु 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 जप मन मोर तलवंडी पिंड कहिंदा तू तलवंडी पिंड दा है हां
ਤੇ ਨਾਨਕ ਤਾਂ ਇਹਨੂੰ ਜਾਣਦਾ ਹੈ। ਮਰਦਾਨਾ ਪਹਿਲੋਂ ਕਹਿੰਦਾ ਵੀ ਮੇਰਾ ਨਾਮ ਮਰਦਾਨਾ ਹੈ, ਮੈਂ ਮਰਾਸ਼ੀ ਹਾਂ, ਮੇਰਾ ਜਾਤ ਮਰਾਸ਼ੀ ਹੈ, ਪਿੰਡ ਮੇਰਾ ਤਲਵੰਡੀ ਹੈ। ਤੂੰ ਜਾਣਦਾ ਉੱਥੇ ਨਾਨਕ ਤਪੇ ਨੂੰ? ਕਹਿੰਦਾ ਭਾਈ ਇਹ ਤਾਂ ਅਸੀਂ ਬਹੁਤ ਹਜ਼ਾਰਾਂ ਮੀਲ ਦੂਰ ਆਏ ਹਾਂ ਤੇ ਤੂੰ ਨਾਨਕ ਤਪੇ ਨੂੰ ਕਿਵੇਂ ਜਾਣਦਾ? ਕਹਿੰਦਾ ਮੇਰਾ ਬੜਾ ਪਿਛਲੇ ਜਨਮਾਂ ਦਾ ਮੇਰਾ ਯਾਰ ਹੀ ਆਖੋ ਸੀ, ਮੈਂ ਪਿੱਛੇ ਪਿਛਲੇ ਜਨਮਾਂ ਤੋਂ ਮੈਂ ਉਹਨੂੰ ਜਾਣਦਾ। ਅੱਛਾ ਤੂੰ ਇੰਨਾ ਪੁਰਾਣਾ ਜਾਣਦਾ ਹੈ? ਹਾਂ ਚੱਲ ਫਿਰ ਮੈਂ ਤੈਨੂੰ ਦੱਸਦਾ ਝੰਡੇ ਦਾ ਕਾਰਨ। ਝੰਡੇ ਦੇ ਘਰ ਉਹ ਲੈ ਗਿਆ, ਝੰਡੇ ਨੂੰ ਜਾ ਕੇ ਕਿਹਾ ਇੰਦਰ ਸੈਨ ਨੇ ਵੀ ਆ ਫਕੀਰ ਆਇਆ ਹੈ। ਉਹਨੇ ਝੰਡੇ ਬਾੜੀ ਨੇ ਵੇਖਿਆ ਵੀ ਰਾਜੇ ਦਾ ਭਤੀਜਾ ਹੈ। ਇੰਦਰ ਸੈਨ ਉੱਠ ਕੇ ਖੜਾ ਹੋ ਗਿਆ, ਮਿਸਤਰੀ ਸੀ। ਗੁਰੂ ਸਾਹਿਬ ਨੇ ਕਿਹਾ ਸੀ ਮਰਦਾਨਿਆ ਜਾ ਪਿੰਡ ਵਿੱਚ ਚਲਾ ਜਾ, ਉੱਥੇ ਝੰਡਾ ਬਾਡੀ ਕਹਿੰਦੇ ਮਿਸਤਰੀ ਨੂੰ, ਉਹ ਰਹਿੰਦਾ ਤੇ ਪਾਖਰ ਦਾ ਮੁੰਡਾ ਹੈ, ਪਾਖਰ ਬਾਡੀ ਦਾ ਪਾਖਰ ਮਿਸਤਰੀ ਦਾ ਮੁੰਡਾ ਹੈ ਤੇ ਝੰਡਾ ਉਹਦਾ ਨਾਂ ਹੈ। ਜਾ ਕੇ ਉਹਨੂੰ ਲੈ ਕੇ ਆ ਨਗਰ ਵਿੱਚੋਂ। ਗੱਲ ਮਹਾਂਪੁਰਸ਼ਾਂ ਦੀ ਦੇਖੋ ਮੇਲ ਕਿਵੇਂ। ਧੰਨ ਗੁਰੂ ਨਾਨਕ ਜਿਨ੍ਹਾਂ ਨੇ ਸਾਰਾ ਸੰਸਾਰ ਤਾਰਿਆ। ਕੱਲ ਤਾਰਨ ਗੁਰੂ ਨਾਨਕ ਆਇਆ, ਪੜ੍ਹ ਲਓ। ਕੱਲ ਤਾਰਨ ਗੁਰੂ ਨਾਨਕ ਆਇਆ, ਕੱਲ ਤਾਰਨ ਗੁਰੂ ਨਾਨਕ ਆਇਆ, ਇੰਦਰ ਸੈਨ ਨੇ ਬਾਹੋਂ ਫੜ ਕੇ ਬਿਠਾਇਆ।
ਰਵਿੰਦਰ ਸੈਣ ਮਹਾਂਪੁਰਸ਼ ਆਏ ਨੇ ਬਾਹਰ, ਇਹ ਆਦਮੀ ਆਇਆ ਤੈਨੂੰ ਲੈਣ ਵਾਸਤੇ। ਕਿੱਥੋਂ ਆਏ ਨੇ ਜੀ? ਪੰਜਾਬ ਤੋਂ ਆਏ ਆ। ਕੌਣ ਏ? ਨਾਨਕ ਤਪਾ। ਵੀ ਮੈਂ ਤਾਂ ਜਾਣਦਾ ਨੀ ਨਾਨਕ ਤਪੇ ਨੂੰ। ਮਰਦਾਨਾ ਕਹਿੰਦਾ ਵੀ ਤੂੰ ਨੀ ਨਾਨਕ ਤਪੇ ਨੂੰ ਜਾਣਦਾ, ਨਾਨਕ ਤਪਾ ਤੈਨੂੰ ਜਾਣਦਾ। ਆਖੋ ਸੀ ਉਹ ਕਹਿੰਦਾ ਵੀ ਮੇਰਾ ਪੁਰਾਣਾ ਬੰਦਾ ਹੈ, ਸਾਡਾ ਬੰਦਾ ਹੈ। ਅੱਛਾ ਵੀ ਮੈਂ ਤਾਂ ਨੀ ਜਾਣਦਾ, ਪਰ ਜੇ ਮੈਨੂੰ ਉਹ ਜਾਣਦੇ ਆ ਤੇ ਠੀਕ ਹੈ, ਮੈਂ ਜਾਵਾਂਗਾ, ਮੈਂ ਆਪਦੀ ਮੰਜੀ ਬੁਣ ਲਵਾਂ। ਇੰਦਰ ਸੈਨ ਨੇ ਕਿਹਾ ਵੀ ਚੰਡਿਆ, ਹੁਣ ਮੰਜੀਆਂ ਦੇ ਬੁਣਨ ਦੇ ਸਮੇਂ ਨੀ। ਉਹ ਕੋਈ ਰੱਬ ਰੂਪ ਮਹਾਂਪੁਰਖ ਨੇ ਤੈਨੂੰ ਬੁਲਾਉਂਦੇ ਨੇ, ਛੱਡ ਮੰਜੀ ਹੁਣ ਤੂੰ ਵਿੱਚ। ਇਹੋ ਜੇ ਸਮੇਂ ਢਿੱਲ ਨੀ ਕਰੀਦੀ, ਜਨ ਮਿਲਦਿਆਂ ਢਿੱਲ ਨਾ ਲਾਈਏ, ਢਿੱਲ ਕਰ ਹੋਰ ਕਿਸੇ ਨੂੰ ਮਿਲਣ ਦੀ। ਜੇ ਕੋਈ ਮਹਾਂਪੁਰਸ਼ ਮਿਲਦਾ ਪਿਆ ਫਿਰ ਰਾਮ ਮੋਕੋ ਹਰ ਜਨ ਕਾਰੇ ਲਾਈਏ। ਕਹਿੰਦੇ ਨੇ ਹਰ ਜਾਣੇ ਅੰਮ੍ਰਿਤ ਕੁੰਡ ਸਰਨੀ ਕੇਵੜ ਭਾਗੀ ਤਿੱਤ ਨੂੰ ਆਈਏ। ਪਹਿਲੋ ਆਖਿਆ ਜੇ ਵੜ ਭਾਗ ਹੋਣ ਵੜ ਮੇਰੇ ਜਨ ਮਿਲਦਿਆਂ ਢਿੱਲ ਲਾਈਏ। ਮੈਂ ਕਿਹਾ ਆਪਣੀ ਮਾਂ ਨੂੰ, ਮਾਂ ਨੂੰ ਭਾਬੀ ਕਹੀਦਾ ਸੀ, ਸਾਰੇ ਚਾਚੇ ਸੀ ਛੋਟੇ, ਭੂਆ ਛੋਟੀਆਂ ਸੀ, ਸਿੱਧੇ ਹੁੰਦੇ ਸੀ ਲੋਕ, ਉਹ ਸਾਰੇ ਮਾਂ ਨੂੰ ਭਾਬੀ ਕਹਿੰਦੇ ਸੀ, ਅਸੀਂ ਵੀ ਮਾਂ ਨੂੰ ਭਾਬੀ ਕਹਿਣ ਲੱਗ ਪਏ। ਮੈਂ ਕਿਹਾ ਵੀ ਭਾਬੀ ਮੈਂ ਨਾਨਕਸਰ ਜਾਣਾ ਬਾਬਾ ਜੀ ਕੋਲ। ਉਹ ਮੈਨੂੰ ਕਹਿੰਦੀ ਤੂੰ ਅਜੇ ਛੋਟਾ ਹੈ, ਨਹਾਉਣਾ ਧੋਣਾ ਨੀ ਆਉਂਦਾ, ਉੱਥੇ ਸਾਰੇ ਕੰਮ ਆਪ ਕਰਨੇ ਹੁੰਦੇ ਨੇ, ਛੋਟਾ ਤੂੰ ਕਿਵੇਂ ਸੰਭਾਲੇਗਾ ਆਪਣੇ ਆਪ ਨੂੰ, ਅਜੇ ਦੋ ਕੁ ਜਮਾਤਾਂ ਪੜ੍ਹ ਲਾ ਹੋਰ। ਮੈਂ ਕਿਹਾ ਨਹੀਂ, ਮੈਂ ਜਿੰਨੀਆਂ ਪੜ੍ਹਨੀਆਂ ਸੀ ਪੜ੍ਹਦੀ ਆ, ਮੈਂ ਤਾਂ ਹੁਣ ਜਾਣਾ ਹੀ ਜਾਣਾ। ਥੋੜੇ ਕੋਈ ਦਿਨ ਪਹਿਲੋਂ ਮੇਰੇ ਪਿਤਾ ਜੀ ਨੂੰ ਕਿਸੇ ਬਹਾਨੇ ਬਾਬਾ ਕੁੰਦਨ ਸਿੰਘ ਜੀ ਮਿਲੇ ਸੀ, ਉਹਨਾਂ ਨੇ ਘਰ ਆ ਕੇ ਸਾਰੀ ਉੱਥੋਂ ਦੀ ਸਾਖੀ ਸੁਣਾਈ ਇੱਥੇ। ਤੇ ਮੈਂ ਕਿਹਾ ਵੀ ਹੁਣ ਮੈਂ ਤਾਂ ਉਹਨਾਂ ਘੋੜੀ ਜਾਣਾ। ਇੱਕੋ ਹੀ ਮਨ ਦਾ ਸ਼ੁਰੂ ਹੋ ਗਿਆ, ਪੇਪਰ ਹੋ ਰਹੇ ਸੀ ਪੰਜਵੀਂ ਦੇ, ਸਾਰੇ ਪੇਪਰ ਮੈਂ ਦੇ ਰਹੇ ਤੇ ਨਾਲ ਹੀ ਆ ਗਈ ਪੂਰਨਮਾਸ਼ੀ, ਜਿਹਦੇ ਅਖੀਰਲਾ ਪੇਪਰ ਸੀ ਪੰਜਵੀਂ ਜਮਾਤ। ਤੇ ਮੈਂ ਤਾਂ ਕਿਹਾ ਮੈਂ ਪੂਰਨਮਾਸ਼ੀ ਜਾਣਾ। ਜਾ ਕੇ ਮੈਂ ਆ ਗਿਆ ਨਾਲ ਦਰਸ਼ਨ ਕਰਕੇ, ਪਰ ਮਨ ਨੇ ਕਿਹਾ ਵੀ ਖਿੱਚ ਪੈਂਦੀ ਏ ਬਾਬਾ ਜੀ ਦੀ, ਆਖੋ ਹੁਣ ਫਿਰ ਜਾਣਾ ਦੂਜੀ ਪੂਰਨਮਾਸ਼ੀ ਤੇ, ਮੈਂ ਰਹਿਣਾ ਉੱਥੇ ਦੂਜੀ ਪੁੰਨਿਆ, ਫਿਰ ਮੈਂ ਜਿੱਦ ਕਰਕੇ ਚਲਾ ਗਿਆ। ਜਨ ਮਿਲਦਿਆਂ ਢਿੱਲ ਨਾ ਲਾਈਏ, ਜੇ ਮਿਲਦੇ ਨੇ ਮਹਾਂਪੁਰਖ ਫਿਰ ਹੁਣ ਮੈਂ ਸੱਤ ਜਮਾਤਾਂ ਪੜ੍ਹਦਾ, ਹੁਣ ਮੈਂ ਹੁਣ ਸਿਆਣਾ ਹੋ ਜਾ। ਸਿਆਣਾ ਤਾਂ ਮਹਾਂਪੁਰਖ ਨਿਆਣੇ ਨੂੰ ਹੀ ਸਿਆਣਾ ਕਰ ਦਿੰਦੇ ਆ ਮੇਰ ਕਰਕੇ। ਗੁਰ ਕੀ ਮਾਤੂ ਲੇ ਆਣੇ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਸਾਧੂ ਸਾਧੂ ਮਿਲਦਾ ਤੇ ਰੱਬ ਮਿਲਦਾ, ਕਹਿੰਦੇ ਹੁਣ ਢਿੱਲ ਨਾ ਕਰ, ਤੈਨੂੰ ਰੱਬ ਮਿਲਿਆ। ਸ਼ੇਖ ਬ੍ਰਹਿਮ ਸੀ ਬਾਬਾ ਫਰੀਦ ਦੀ ਕੁੱਲ ਚੋ, ਉਹਨੂੰ ਪਤਾ ਲੱਗਿਆ ਫਲਾਣੀ ਜਗ੍ਹਾ ਤੇ ਨਾਨਕ ਆਇਆ ਤੇ ਕਲਯੁਗ ਦੇ ਅਵਤਾਰ ਨੇ ਸ਼ੇਖ ਬ੍ਰਹਿਮ। ਉਹ ਕੰਧ ਤੇ ਬੈਠਾ ਸੀ, ਉਹਨੇ ਕੰਧ ਨੂੰ ਕਿਹਾ ਉਡੋ ਛੇਤੀ, ਕਿਤੇ ਨਾਨਕ ਚਲਾ ਨਾ ਜਾਵੇ, ਉਹਨੇ ਸਾਰੀ ਦੁਨੀਆਂ ਨੂੰ ਉਤਾਰਨਾ ਏ। ਸਮਾਂ 25-50 ਸਾਲ ਦਾ ਹੀ ਏ, ਕੋਈ 1000 ਸਾਲ ਦੀ ਉਮਰ ਨਹੀਂ। ਅੱਜ ਇੱਥੇ ਆ ਤੇ ਕੱਲ ਨੂੰ ਪਤਾ ਨੀ ਉਹਨਾਂ ਕਿੱਥੇ ਚਲੇ ਜਾਣਾ ਹੈ। ਇਹ ਇੱਕ ਇੱਕ ਮਿੰਟ ਕੀਮਤੀ ਜਾ ਰਿਹਾ, ਕੰਧ ਤੂੰ ਹੀ ਭੱਜ ਪੋ, ਘੋੜਾ ਬਣ ਜਾ। ਕੰਧ ਭਜਾ ਕੇ ਲੈ ਗਏ ਸ਼ੇਖ ਬ੍ਰਹਿਮ ਜੀ,
ਹੋਮੇਜ ਨੀ ਮਿਲਣ ਵਾਸਤੇ, ਆਪਦੀ ਕਰਾਮਾਤ ਵਿਖਾਉਣ ਵਾਸਤੇ ਨੀ, ਬਾਬੇ ਨੂੰ ਦੇਖਣ ਵਾਸਤੇ ਆਖੋ। ਜੇ ਵੱਡ ਭਾਗ ਹੋਣ ਵੱਡ ਮੇਰੇ ਜਨ ਮਿਲਦਿਆਂ ਢਿੱਲ ਨਾ ਲਾਈਏ, ਜੇ ਹੋਣ ਭਾਗ ਜਿੰਦੜੀਏ ਤੇਰੇ ਤੇ ਫਿਰ ਮਿਲਦਿਆਂ ਢਿੱਲ ਨਾ ਕਰੀ, ਕਿਤੇ ਸਮਾਂ ਨਾ ਨਿਕਲ ਜਾਵੇ। ਚੰਡਿਆ ਛੱਡ ਮੰਜੀਆਂ ਨੂੰ, ਇਹ ਫਿਰ ਬੋਲਦੀ ਉਹ ਬੜੇ ਰੱਬ ਰੂਪ ਮਹਾਂਪੁਰਖ ਆਏ ਨੇ, ਪਤਾ ਨੀ ਕਿਹੜਾ ਪੁੰਨ ਸੀ ਕਿਹੜਾ ਪੂਰਬਲਾ ਕਰਮ ਸੀ ਤੇਰਾ, ਤੇ ਮੇਲਾ ਹੋਇਆ ਸਾਧੂਆਂ ਦਾ, ਪਤਾ ਨੀ ਕਿਹੜਾ ਪੂਰਬਲਾ ਕਰਮ ਤੇਰਾ ਸੀ ਜਿਹਨੇ ਮੇਲ ਕਰਾਇਆ। ਕਹਿੰਦਾ ਜੀ ਫਿਰ ਮੈਂ ਜੇ ਏਡੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਜਾਣ, ਜਿਹੜੇ ਮੈਨੂੰ ਜਾਣਦੇ ਆ, ਮੈਂ ਨੀ ਜਾਣਦਾ, ਉਹ ਤਾਂ ਬੜੇ ਫਿਰ ਮੈਨੂੰ ਪੁਰਾਣੇ ਜਾਣਦੇ ਆ, ਤੇ ਉਹ ਤਾਂ ਮਹਾਂਪੁਰਖ ਨੇ, ਤੇ ਮੈਂ ਤਾਂ ਖਾਲੀ ਹੱਥ ਨੀ ਜਾਣਾ, ਤੁਸੀਂ ਬੈਠੋ ਥੋੜਾ ਜਿਹਾ। ਚੰਡਾ ਗਿਆ ਰਾਜੇ ਸੁਧਰ ਸੈਨ ਦੇ ਬਾਗ ਚ, ਉਹਨਾਂ ਦਾ ਮਿਸਤਰੀ ਸੀ, ਜਾ ਕੇ ਮੇਵੇ ਲੈ ਆਇਆ, ਕਟਲ ਲੈ ਆ ਵੀ ਨੀ, ਸਬਜ਼ੀ ਬਣਾ ਦੇ ਸਲੂਣਾ, ਸੰਤ ਕਈ ਦਿਨਾਂ ਦੇ ਕਹਿੰਦੇ ਭੁੱਖੇ ਨੇ। 15 ਦਿਨ ਗੁਰੂ ਸਾਹਿਬ ਚੱਲਦੇ ਗਏ, ਖਾਧਾ ਪੀਤਾ। ਭਾਈ ਬਾਲੇ ਨੇ ਕਿਹਾ ਜੀ ਪੌਣ ਹਾਰੀ ਰਹੇ, ਗੁਰੂ ਅੰਗਦ ਸਾਹਿਬ ਨੂੰ ਕਿਹਾ ਜੀ ਪੌਣ ਹਾਰੀ ਰਹੇ। 15 ਦਿਨ ਗੁਰੂ ਨਾਨਕ ਸਾਹਿਬ ਨੇ ਕੋਈ ਨੀ ਖਾਧਾ ਪੀਤਾ, ਪਤਾ ਨੀ ਕਾਹਦੇ ਨਾਲ ਚੱਲਦੇ। ਮਰਦਾਨਾ ਵਿਲਕਦਾ ਸੀ, ਕਿਰੇ ਦੀ ਲੋੜ ਪੂਰੀ ਕਰ ਵੀ ਦਿੰਦੇ ਸੀ ਬਹਾਨੇ ਨਾਲ। ਹੁਣ ਵੀ ਬੜਾ ਭੁੱਖਾ ਸੀ, ਜਾ ਫਿਰ ਪਿੰਡ ਚ ਝੰਡੇ ਬਾਡੀ ਕੋਲ ਜਾਇਆ, ਉਹਨੂੰ ਲੈ ਕੇ ਆ। ਸੰਤ ਭੁੱਖੇ ਨੇ ਕਈ ਦਿਨਾਂ ਦੇ, ਮੈਂ ਘਰ ਵਾਲੀ ਨੂੰ ਕਹਿੰਦਾ ਸਲੂਣਾ ਤਿਆਰ ਕਰ, ਰੋਟੀ ਤਿਆਰ ਕਰ, ਮੈਂ ਰਾਜੇ ਦੇ ਬਾਗ ਚ ਮੇਵੇ ਲੈ ਆਵਾਂ। ਮੇਵੇ ਲੈ ਆਇਆ ਕਿ ਮਹਾਂਪੁਰਸ਼ਾਂ ਕੋਲ ਹੁਣ ਐਵੇਂ ਤਾਂ ਜਾਣਾ ਨੀ, ਮੇਰੇ ਪਿਛਲੇ ਜਨਮਾਂ ਦੇ ਮੇਲੀ ਆਏ ਨੇ, ਪਤਾ ਨੀ ਕੌਣ ਹੈ, ਕੀ ਰੂਹ ਆਖੋ ਸੀ, ਪਿਛਲੇ ਜਨਮਾਂ ਦੇ ਆਏ ਮਿਲੇ ਆਖੋ ਸੀ। ਕਹਿੰਦੇ ਆ ਜਿਹੜੇ ਤੈਨੂੰ ਪਿਛਲੇ ਜਨਮਾਂ ਦੇ ਆ ਕੇ ਮਿਲੇ ਆ ਨਾ, ਪੁੱਤ ਦੀਆਂ ਭੈਣ ਭਾਈ, ਇਹ ਤਾਂ ਤੇਰਾ ਸਾਰੇ ਲਹੂ ਚੂਸਣ ਵਾਲੇ ਆ, ਤੇ ਜਿਹੜੇ ਪਿਛਲੇ ਜਨਮਾਂ ਦੇ ਤੈਨੂੰ ਮਹਾਂਪੁਰਖ ਮਿਲੇ ਆ, ਇਹ ਤੈਨੂੰ ਸ਼ਾਂਤੀ ਦੇਣ ਵਾਲੇ, ਸੁੱਖ ਦੇਣ ਵਾਲੇ, ਤੇਰਾ ਜਨਮ ਸਵਾਰਨ ਵਾਲੇ ਤੇ ਤੇਰੀ ਕੁੱਲ ਤਾਰਨ ਵਾਲੇ ਮਿਲੇ ਆ। ਇਹ ਪਿਛਲੇ ਜਨਮਾਂ ਦੇ ਜਿਹੜੇ ਸਾਧੂ ਮਿਲੇ ਆ ਨਾ, ਤੇਰੀ ਕੁੱਲ ਤਾਰਨ ਲਈ ਮਿਲੇ ਆ, ਤੇ ਇਹ ਤੇਰੇ ਸਾਰੇ ਖਾਣ ਵਾਲੇ ਨੇ ਜਿੰਨੇ ਸਾਥੀ ਨੇ। ਚੰਡੇ ਨੇ ਸਿਰ ਤੇ ਰੱਖਿਆ ਸਾਰਾ ਪ੍ਰਸ਼ਾਦ, ਨਾਲ ਤੁਰ ਪਿਆ ਮਰਦਾਨੇ ਦੇ। ਇੰਦਰ ਸੈਨ ਨਹੀਂ ਗਿਆ, ਉਹਨਾਂ ਕਿਹਾ ਸੀ ਯਾਰ ਹੋਣਗੇ ਮਿਲਣਗੇ ਆਪੇ, ਯਾਰ ਹੋਣਗੇ ਬੁਲਾਉਣਗੇ ਆਪੇ, ਚਿੱਤ ਨੂੰ ਟਿਕਾਣੇ ਰੱਖੀ, ਜੇ ਹੋਣਗੇ ਸਾਡੇ ਸੱਜਣ ਮਿੱਤਰ ਤੇ ਸਾਨੂੰ ਜ਼ਰੂਰ ਬੁਲਾਉਣਗੇ। ਮਹਿੰਦਰ ਸੈਨ ਨੇ ਮਨ ਚ ਤਾਰ ਲਿਆ, ਕਿਉਂਕਿ ਪੁਰਾਣਾ ਮਹਿੰਦਰ ਸੈਨ ਨੂੰ ਸੋਝੀ ਸੀ ਉਦੋਂ ਦੀ, ਸਤਯੁਗ ਵੇਲੇ ਦੀ। ਉਹਨੇ ਕਿਹਾ ਜੇ ਬੁਲਾਉਣਗੇ ਤੇ ਜਾਣਾ ਹੈ, ਮੈਂ ਇੱਥੇ ਇੰਨੇ ਯੁੱਗ ਬੀਤ ਗਿਆ, ਹੁਣ ਵੀ ਝੰਡੇ ਨੂੰ ਸੱਦਿਆ ਝੰਡਾ ਹੀ ਜਾਏਗਾ। ਝੰਡਾ ਲੈ ਗਿਆ, ਪ੍ਰਸ਼ਾਦ ਰੱਖਿਆ ਜੀ ਸ਼ਗੋ। ਬਾਬਾ ਜੀ ਕਹਿੰਦੇ ਅਸੀਂ ਤਾਂ ਨੀ ਛਕਦੇ। ਕਹਿੰਦਾ ਨਹੀਂ ਜੀ, ਕਿਰਪਾ ਕਰੋ ਜ਼ਰੂਰ ਛਕੋ, ਮੈਨੂੰ ਪਤਾ ਤੁਸੀਂ ਕੋਈ ਨੀ ਖਾਧਾ ਪੀਤਾ ਭੁੱਖੇ ਜੇ। ਕਹਿੰਦੇ ਭਾਈ ਫਿਰ ਇਹਦੇ 5 ਹਿੱਸੇ ਕਰ, ਫਿਰ ਜੇ ਖੋਣਾ ਸਨ ਇਹਦੇ 5 ਥਾਵਾਂ ਦੇ ਕਰ ਜੀ। 5 ਤੇ ਕੀ ਕਰਨਾ ਮਹਾਰਾਜ, ਆਪਾਂ 4 ਜਣੇ ਆ, ਤੈਨੂੰ ਤੁਸੀਂ ਜੇ ਚੌਥਾ ਮੈਂ ਆ। ਕਹਿੰਦੇ 5ਵਾਂ ਹੋਰ ਵੀ, 5ਵਾਂ ਉਹ ਇਹ ਜਿਹੜਾ ਤੇਰੇ ਘਰ ਲੈ ਕੇ ਗਿਆ ਸੀ ਇੰਦਰ ਸੈਨ ਮਰਦਾਨੇ ਨੂੰ, ਆਖੋ ਸੀ ਲੈ ਕੇ। ਪੰਜਵਾਂ ਉਹ
ਕਹਿੰਦਾ ਜੀ ਮਹਾਰਾਜ ਛਕੋ। ਗੁਰੂ ਸਾਹਿਬ ਕਹਿੰਦੇ ਸਾਡੇ ਆਲਾ ਰੱਖ ਦੇ, ਮਰਦਾਨੇ ਨੂੰ ਦੇ ਦੇ। ਮਰਦਾਨਿਆ ਬਈ ਤੂੰ ਛਕ ਲਾ, ਤੈਨੂੰ ਬਹੁਤ ਭੁੱਖ ਸਤਾ ਰਹੀ। ਮਹਾਰਾਜ ਜੀ ਤੁਸੀਂ ਖਾਓਗੇ ਤੇ ਮੈਂ ਖਾਵਾਂਗਾ, ਜਿੱਥੇ ਇੰਨੇ ਦਿਨ ਲੰਘ ਗਿਆ ਮੈਂ ਤੁਹਾਡੇ ਖਾਣ ਤੋਂ ਪਹਿਲਾਂ ਨੀ ਖਾਂਦਾ। ਆਖੋ ਅਸੀਂ ਕਹਿੰਦੇ ਹਾਂ ਮਰਦਾਨਿਆ, ਅਸੀਂ ਕਹਿ ਰਹੇ ਹਾਂ ਨਾ, ਸਾਡਾ ਕੋਈ ਕੰਮ ਪਿਆ ਵਿਚਾਰੇ, ਅਸੀਂ ਤਾਂ ਉਦੋਂ ਖਾਵਾਂਗੇ ਜਦੋਂ ਅਸੀਂ ਭਾਈ ਜਿਨ੍ਹਾਂ ਕੋਲ ਆਏ ਹਾਂ ਇਹਨਾਂ ਦੇ ਕੁਆੜ ਖੋਲ ਦਿਆਂਗੇ, ਉਦੋਂ ਖਾਵਾਂਗੇ। ਓਨੀ ਦੇਰ ਤਾਈ ਕਿਉਂ ਖਾਈਏ? ਅਸੀਂ ਓਨੀ ਦੇਰ ਤਾਈ ਮਰਦਾਨਿਆ ਨਹੀਂ ਖਾਂਦੇ ਜਿੰਨੀ ਦੇਰ ਤਾਈ ਆ ਜਨਮਾਂ ਤੋਂ ਬੈਠਿਆਂ ਦੇ ਕੁਆੜ ਨਾ ਖੋਲੇ, ਇਹ ਜੁਗਾਂ ਤੋਂ ਰਾਹ ਪੈ ਡੀਕਦੇ ਨੇ। ਮੇਰੇ ਤਾਂ ਰੋਟੀ ਉਦੋਂ ਲੰਘੇਗੀ ਜਦੋਂ ਮੈਂ ਇਹਨਾਂ ਦੇ ਕੁਆੜ ਖੋਲ ਦਿਆਂਗਾ। ਬਈ ਤੂੰ ਖਾ। ਮਰਦ ਬਾਲਾ ਮੋਣ ਧਾਰ ਕੇ ਬੈਠਾ ਸੀ, ਕਹਿੰਦਾ ਜੀ ਜੀ ਮਰਦਾਨੇ ਨੂੰ ਜਰੂਰ ਦਿਓ ਜੀ, ਇਹ ਬਹੁਤ ਭੁੱਖਾ ਹੈ। ਮਰਦਾਨੇ ਨੇ ਬਚਨ ਮੰਨ ਕੇ ਖਾ ਲਿਆ। ਕਹਿੰਦੇ ਜਾ ਬਈ ਉਹਨੂੰ ਲੈ ਕੇ ਆ ਫਿਰ ਪੰਜਵੇਂ ਨੂੰ, ਇੰਦਰ ਸੈਨ ਨੂੰ ਲੈ ਕੇ ਆ। ਚੰਡਾ ਗਿਆ, ਅੱਧੀ ਰਾਤੋਂ ਇੰਦਰ ਸੈਨ ਨੂੰ ਲੈ ਆਇਆ। ਗੁਰ ਸਾਹਿਬ ਕਰਨ ਲੱਗੇ ਬਚਨ, ਕਹਿੰਦੇ ਇੰਦਰ ਸੈਨ ਤੂੰ ਕਿਹਾ ਮਰਦਾਨੇ ਨੂੰ ਮੈਂ ਪੁਰਾਣਾ ਜਾਣਦਾ। ਹਾਂ ਜੀ ਮੈਂ ਤੁਹਾਨੂੰ ਪੁਰਾਣਾ ਜਾਣਦਾ, ਜੇ ਤੂੰ ਪੁਰਾਣਾ ਜਾਣਦਾ ਤੇ ਦੱਸ ਫਿਰ। ਕਹਿੰਦਾ ਜੀ ਕੋਈ ਨਿਸ਼ਾਨੀ? ਗੁਰੂ ਸਾਹਿਬ ਕਹਿੰਦੇ ਵੀ ਅਸੀਂ ਵੀ ਪੁਰਾਣਾ ਜਾਣਦੇ ਹਾਂ। ਕਹਿੰਦਾ ਜੀ ਕੋਈ ਨਿਸ਼ਾਨੀ ਦਿਓ ਫਿਰ। ਕਿਹੜੀ ਨਿਸ਼ਾਨੀ ਹੈ ਪੁਰਾਣਿਆਂ ਦੀ? ਕਹਿੰਦੇ ਤੂੰ ਦੱਸ। ਇੰਦਰ ਸੈਨ ਨਾ ਦੱਸਿਆ। ਕਹਿੰਦਾ ਜੀ ਤੁਸੀਂ ਹੁਣ ਤਾਈ ਕਿਰਪਾ ਕੀਤੀ ਹੈ ਜਿਵੇਂ ਗੁਪਤ ਰੱਖਿਆ, ਹੁਣ ਉਵੇਂ ਗੁਪਤ ਰਹਿਣ ਦਿਓ। ਹੁਣ ਸਾਨੂੰ ਐਵੇਂ ਨਾ ਪ੍ਰਗਟ ਕਰੋ, ਗੁਪਤ ਵਿੱਚ ਹੀ ਆਨੰਦ ਬਣਿਆ ਰਿਹਾ। ਹੁਣ ਦੁਨੀਆਂ ਨੂੰ ਸਾਡੇ ਮਗਰ ਲਾਓਗੇ, ਇੱਧਰ ਉੱਧਰ ਲੋਕੀ ਖਿੱਚਣਗੇ, ਮੈਨੂੰ ਤਾਂ ਐਵੇਂ ਹੀ ਰਹਿਣ ਦਿਓ ਤੁਸੀਂ। ਆ ਝੰਡੇ ਤੇ ਜੋ ਕਰਨਾ ਹੈ ਕਰ ਦਿਓ। ਗੁਰੂ ਸਾਹਿਬ ਕਹਿਣ ਲੱਗੇ ਦੱਸ ਫਿਰ। ਕਹਿੰਦੇ ਜੀ ਤੁਸੀਂ ਦੱਸੋ। ਕਹਿੰਦੇ ਚੇਤਾ ਹੀ ਰਾਜੇ ਜਨਕ ਵੇਲੇ ਰਾਜੇ ਜਨਕ ਨੇ ਕਿਹਾ ਸੀ ਵੀ ਇਹ ਹੰਸਨੀ, ਹੰਸ ਤੇ ਹੰਸਨੀ ਸੀ ਵੀ ਇਹ ਮੇਰੀ ਏ। ਹੰਸ ਨੇ ਕਿਹਾ ਸੀ ਮੇਰੀ ਏ ਤੇ ਅਸੀਂ ਫਿਰ ਰਾਜੇ ਜਨਕ ਨੇ ਫਿਰ ਕਿਹਾ ਇੰਦਰ ਸੈਨ ਤੂੰ ਦੱਸ ਬਈ ਹੰਸਨੀ ਕਹਿੰਦੀ ਏ। ਤੂੰ ਕਿਹਾ ਵੀ ਮੇਰਾ ਗੁਰੂ ਵੱਡਾ ਹੈ, ਮੈਂ ਤਾਂ ਗੁਰੂ ਦੇ ਹੱਕ ਜੀ ਬੋਲਾਂਗਾ। ਤੂੰ ਕਿਹਾ ਜੀ ਹੰਸਨੀ ਮਹਾਰਾਜ ਤੁਹਾਡੀ ਏ, ਹੰਸਨੀ ਰਾਜੇ ਜਨਕ ਦੀ ਏ। ਰਾਜੇ ਜਨਕ ਨੇ ਕਿਹਾ ਜਾ ਓਏ ਤੈਨੂੰ ਜਨਮ ਲੱਗੇ। ਆਖੋ ਸੀ ਤੈਨੂੰ ਹੁਣ ਗੁਰੂ ਪਰਮਾਤਮਾ ਨਾਲ ਮੇਲ ਹੋਣਾ ਸੀ ਪਰ ਹੁਣ ਤੈਨੂੰ ਜਨਮ ਲੱਗ ਗਿਆ। ਮਹਾਰਾਜ ਕਹਿੰਦੇ ਝੂਠ ਬੋਲਿਆ ਤੂੰ। ਕਹਿੰਦਾ ਮਹਾਰਾਜ ਮੈਂ ਤੁਹਾਡੇ ਕਰਕੇ ਬੋਲਿਆ। ਕਹਿੰਦੇ ਅਸੀਂ ਤੈਨੂੰ ਝੂਠ ਸਿਖਾਇਆ ਸੀ, ਤੂੰ ਸਾਡੇ ਕਰਕੇ ਝੂਠ ਬੋਲਿਆ ਏ। ਇੰਨੇ ਚਿਰਾਂ ਤੋਂ ਤੂੰ ਸਾਡੀ ਸੰਗਤ ਕਰਦਾ, ਅਸੀਂ ਤੈਨੂੰ ਝੂਠ ਬੋਲਣਾ ਸਿਖਾਇਆ ਸੀ? ਕਹਿੰਦਾ ਨਹੀਂ ਜੀ, ਬਸ ਹੁਣ ਤੂੰ ਫੇਲ ਹੋ ਗਿਆ, ਤੈਨੂੰ ਹੁਣ ਜਨਮ ਲੱਗਣਗੇ, ਜਾ ਫਿਰ। ਇੱਕ ਤੇਰੀਆਂ ਗਲਤੀਆਂ ਨੇ ਦੋ, ਇੱਕ ਅਸੀਂ ਵਾਰ ਵਾਰ ਕਹਿੰਦੇ ਹਾਂ ਭਾਈ ਮੂਰਤੀ ਪੂਜਾ ਨਾ ਕਰੋ, ਮੂਰਤੀ ਪੂਜਾ ਨਾ ਕਰੋ। ਇੱਕ ਤੂੰ, ਇੱਕ ਤੇਰੇ ਨਾਲ ਰਹਿਣ ਵਾਲਾ ਦੂਜਾ, ਤੁਸੀਂ ਦੋਨੋਂ ਹੀ ਮੂਰਤੀ ਪੂਜਾ ਕਰਦੇ ਜੀ। ਜਦੋਂ ਗੁਰੂ ਪੀਰ ਮਹਾਂਪੁਰਖਾਂ ਦੀ ਸੰਗਤ ਚ ਆ ਗਏ ਉਹੋ ਹੀ ਸਭ ਕੁਝ, ਫਿਰ ਮੂਰਤੀਆਂ ਕੋਈ ਚੱਕੀ ਫਿਰਦੇ ਆ, ਫਿਰ ਕਿਹੜੀਆਂ ਮੂਰਤੀਆਂ ਨੇ?
ਮੇਰੀਆਂ ਸੂਰਤੀਆਂ ਇੱਕੋ ਹੀ ਮੂਰਤ, ਇੱਕੋ ਹੀ ਸੂਰਤ, ਇੱਕੋ ਹੀ ਗੁਰੂ, ਇੱਕੋ ਹੀ ਧਿਆਨ, ਫਿਰ ਤੂੰ ਕਿਹੜੀਆਂ ਫੋਟੋਆਂ ਚੱਕੀ ਫਿਰਦਾ? ਸਾਕਸ਼ਾਤ ਨੂੰ ਮੰਨਣ ਵਾਲੇ ਮੂਰਤੀਆਂ ਦੀਆਂ ਪੂਜਾ ਨਹੀਂ ਕਰਦੇ, ਉਹ ਆਪਦੇ ਤਾਂ ਗੁਰੂ ਨੂੰ ਸਾਕਸ਼ਾਤ ਧਿਆਉਂਦੇ ਨੇ ਰਾਤ ਦੇ ਆ। ਪਾਹਣ ਮੈਂ ਪਰਮੇਸ਼ਰ ਨਾ ਹੀ ਮੂਰਤੀਆਂ ਚ ਰੱਬ ਥੋੜਾ ਬੈਠਾ ਹੈ। ਬਈ ਤੁਹਾਨੂੰ ਕਿਹਾ ਸੀ ਮੂਰਤੀ ਨੀ ਪੂਜਣੀ, ਤੁਸੀਂ ਛੱਡੀ ਮੂਰਤੀ ਪੂਜਾ। ਇਸ ਕਰਕੇ ਦੋ ਗਲਤੀਆਂ ਦੇ ਕਾਰਨ ਇੰਦਰ ਸੈਨ ਤੂੰ ਹੁਣ ਜਨਮ ਜਨਮ ਭੜਕੇਗਾ ਜੀ, ਮੈਂ ਭੜਕਾਂਗਾ ਜਾਵਾਂਗਾ ਜਨਮ ਜਨਮ, ਪਰ ਮੈਨੂੰ ਦਰਸ਼ਨ ਕਦੋਂ ਦਿਓਗੇ, ਧਾਰੋਗੇ ਕਦੋਂ? ਕਹਿੰਦੇ ਕਲਯੁਗ ਦੇ ਵਿੱਚ ਤਲਵੰਡੀ ਚ ਅਵਤਾਰ ਧਾਰਾਂਗੇ, ਪੰਜਾਬ ਦੇ ਵਿੱਚ, ਤੇ ਤੈਨੂੰ ਤਾਰਨ ਆਵਾਂਗੇ ਜਿੱਥੇ ਤੂੰ ਹੋਏਗਾ। ਹੁਣ ਗੁਰੂ ਸਾਹਿਬ ਨੇ ਗੁੱਝੀ ਗੱਲ ਜਦੋਂ ਸਾਰੀ ਇੰਦਰ ਸੈਨ ਨਾਲ ਕੀਤੀ, ਉਹਨੂੰ ਪਤਾ ਸੀ ਮੇਰੇ ਮਾਲਕ ਨੇ ਤਲਵੰਡੀ ਚ ਆਉਣਾ ਤੇ ਕਲਯੁਗ ਵਿੱਚ ਆਉਣਾ, ਉਸ ਜਨਮ ਚ ਜਾ ਕੇ ਮੇਲ ਆਉਣਾ। ਜਨਮ ਜਨਮ ਸੋਝੀ ਆਉਂਦੀ ਗਈ ਸੀ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਜਿਹਨੇ ਪਵਜਲ ਚੋ ਕੱਢਿਆ ਏ, ਝਗੜਿਆਂ ਚੋ ਕੱਢਿਆ ਏ, ਭੜਕਣਾ ਚੋ ਕੱਢਿਆ ਏ, ਤੇ ਸਾਨੂੰ ਰੱਬ ਨਾਲ ਜੋੜਿਆ ਏ। ਆਖੋ ਸੀ ਹੁਣ ਸੁਣੀ ਸਾਖੀ ਲੰਬੀ ਚੌੜੀ ਏ। ਮੈਂ ਇੱਥੋਂ ਵਿਚਾਰ ਲਈ ਸੀ ਕਿ ਗੁਰੂ ਨੇ ਦਰੜਾਇਆ ਕੀ ਏ, ਕਹਿੰਦੇ ਤੈਨੂੰ ਸਾਰੀ ਉਮਰ ਸੱਚ ਦਰੜਾਇਆ, ਤੂੰ ਅੱਜ ਤੂੰ ਝੂਠ ਬੋਲਦਾ ਸਾਡੇ ਨਾਲ, ਇਹ ਤੇਰੀ ਪ੍ਰੀਖਿਆ ਸੀ, ਇਹ ਤੇਥੋਂ ਅਸੀਂ ਕੋਈ ਗਵਾਈ ਨਹੀਂ ਲਈ ਸੀ, ਤੇਰੀ ਪ੍ਰੀਖਿਆ ਕੀਤੀ ਸੀ ਕਿ ਤੂੰ ਸੱਚ ਬੋਲੇਗਾ ਕਿ ਝੂਠ ਬੋਲੇਗਾ। ਪਰ ਅਸੀਂ ਕਿਹਾ ਇਹ ਚੀਜ਼ ਮੇਰੀ ਇਹ ਨਹੀਂ ਸੀ, ਇਹ ਹੰਸ ਦੀ, ਤੂੰ ਝੂਠੀ ਗਵਾਈ ਕਿਉਂ ਦਿੱਤੀ, ਝੂਠ ਕਿਉਂ ਬੋਲਿਆ, ਤੈਨੂੰ ਜਨਮ ਲੱਗੇਗਾ। ਇਹ ਵਿਚਾਰ ਸੀ ਵੀ ਸੱਚ ਦਰੜਾਇਆ ਗੁਰੂ ਨੇ। ਇਹ ਸਾਖੀ ਕੱਲ ਨੂੰ ਪੂਰੀ ਕਰਾਂਗੇ। ਜੋ ਗੁਰੂ ਨੇ ਸਾਨੂੰ ਦ੍ਰਿੜ ਕਰਾਇਆ ਹੈ ਨਾ, ਉਸ ਤੇ ਚੱਲਣਾ, ਬਾਕੀ ਤਾਂ ਸਭ ਪ੍ਰੀਖਿਆ ਆਉਂਦੀ ਹੈ। ਹੁਣ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਸੰਗਤ ਨੇ ਜਾਣਾ, ਹੁਕਮਨਾਮਾ ਲਵੋ, ਸਾਰੀਆਂ ਸੰਗਤਾਂ ਸੁਖਮਨੀ ਵਾਲੀਆਂ ਪਹੁੰਚ ਜਾਓ ਭਾਈ, ਸੁਖਮਨੀ ਸਾਹਿਬ ਸ਼ੁਰੂ ਕਰੋ ਜਾ ਕੇ। ਧੰਨ ਗੁਰੂ ਨਾਨਕ ਹਰ ਜਸ ਗਾ।